Satnam Vahe Guru Sahib Ji Pavchal Nagar Gobind Guru Ka Naam Japat Sukh Paya Ram मन इच्छे से सुख पाए करते आप वसाया राम गुरु ग्रंथ साहिब महाराज तन तन सतगुरु श्री गुरु गोविंद सिंह जी महाराज जिन्हां दी अपार कृपा दा सदका होले महले दियां खुशियां मनाउण वास्ते देशां प्रदेशां विचों ਦੂਰ ਦਰੇਡਿਆਂ ਤੋਂ ਗੁਰਸਿੱਖ ਸੰਗਤਾਂ ਮਾਈ ਭਾਈ ਖਾਲਸੇ ਦੇ ਮਹਾਨ ਪਾਵਨ ਪਵਿੱਤਰ ਤਖ਼ਤ ਸਾਹਿਬ ਸੱਚਖੰਡ ਸਾਹਿਬ ਜੀ ਦੇ ਦਰਸ਼ਨ ਮੇਲੇ ਚਰਨ ਧੂੜ ਪ੍ਰਾਪਤ ਕਰਨ ਵਾਸਤੇ ਪੁੱਜੀਆਂ ਹਨ ਸਾਰੇ ਹੀ ਮਾਈ ਭਾਈ ਧੰਨਤਾ ਦੇ ਯੋਗ ਹੋ ਸੱਚਖੰਡ ਸ੍ਰੀ ਅਬਚਲ ਨਗਰ ਹਜ਼ੂਰ ਸਾਹਿਬ ਇਹ ਅਸਥਾਨ ਤਿੰਨ ਇਤਿਹਾਸਕ ਘਟਨਾ ਦੇ ਨਾਲ ਗੁਰਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਹੈ। ਦੋ ਮਹਾਨ ਇਤਿਹਾਸਕ ਘਟਨਾ ਆਮ ਪ੍ਰਚਲਿਤ ਹਨ। ਇਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ, ਦੂਸਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣਾ। ਪਰ ਇਸ ਤੋਂ ਪਹਿਲਾਂ ਜਿਹੜਾ ਇਤਿਹਾਸ ਹੈ, ਮਹਾਨ ਅਮਰ ਕਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਸ ਪਾਵਨ ਪਵਿੱਤਰ ਧਰਤੀ ਦੀ, ਉਹਦੇ ਨਾਲ ਆਪਾਂ ਥੋੜਾ ਸਮਾਂ ਜੁੜੀਏ। ਸਾਡੇ ਨਾਲ ਵਰਲਡ ਲੈਵਲ ਦੀ ਸਭ ਤੋਂ ਮਸ਼ਹੂਰ ਪ੍ਰਸਿੱਧ ਕੰਪਨੀ ਟੀ ਸੀਰੀਜ਼ ਵਾਲੇ, ਉਸ ਕੰਪਨੀ ਨੇ ਪੰਜ ਬੰਦੇ ਸਮੇਤ ਆਪਰੇਟਸ ਨਾਲ ਭੇਜੇ ਹੋਏ ਹਨ, ਜਿਨ੍ਹਾਂ ਨੇ ਸਾਰੇ ਇਤਿਹਾਸਕ ਸਥਾਨਾਂ ਤੇ ਸਾਰਾ ਗੁਰੂ ਦਾ ਅਮਰ ਇਤਿਹਾਸ ਰਿਕਾਰਡ ਕਰਨਾ ਤੇ ਸਾਰੀ ਵਰਲਡ ਵਿਚ ਇਹਨੂੰ ਰਿਲੀਜ਼ ਕਰਨਾ, ਜਿਸ ਕਰਕੇ ਇਥੋਂ ਦੇ ਇਤਿਹਾਸ ਨਾਲ ਆਪਾਂ ਜੁੜਨ ਦੀ ਕੋਸ਼ਿਸ਼ ਕਰੀਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਕੋ ਇਕ ਅਵਤਾਰ ਪੈਗੰਬਰ ਦੁਨੀਆਂ ਵਿਚ ਆਏ ਹਨ, ਜਿਨ੍ਹਾਂ ਨੇ ਆਪਣੇ ਜੀਵਨ ਦੇ ਪਹਿਲੇ ਜਨਮ ਦੀ ਕਥਾ ਆਪ ਲਿਖੀ ਹੈ, ਜੋ ਸਾਰੇ ਸੰਸਾਰ ਵਿਚ ਕਈ ਭਾਸ਼ਾਵਾਂ ਦੇ ਵਿਚ ਟਰਾਂਸਲੇਟ ਹੋ ਚੁੱਕੀ ਹੈ। ਉਹ ਜਿਹੜੀ ਕਥਾ ਹੈ ਹੇਮਕੁੰਡ ਸਾਹਿਬ ਤੋਂ ਮਹਾਰਾਜ ਲਿਖਦੇ ਹਨ, ਪਰ ਹੇਮਕੁੰਡ ਸਾਹਿਬ ਦਾ ਜਿਹੜਾ ਤਪ ਹੈ ਉਹਨੂੰ ਜੇ ਆਪ ਹੀ ਆਪਾਂ ਵਿਚਾਰ ਕਰੀਏ ਤਾਂ ਸਿੱਧੇ ਹੇਮਕੁੰਡ ਸਾਹਿਬ ਜਾ ਕੇ ਤਪੱਸਿਆ ਨਹੀਂ ਹੋ ਸਕਦੀ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲੇ ਜਨਮ ਵਿਚ ਦੀਰਘਦਰਸ਼ੀ ਦੇ ਨਾਂ ਹੇਠ ਵਿਜੇਨਗਰ ਰਿਆਸਤ ਦੇ ਵਿਚ ਰਾਜ ਭਾਗ ਕਰਦੇ ਸਨ। ਬਹੁਤ ਵੱਡਾ ਰਾਜ ਸੀ ਉਸ ਸਮੇਂ। ਰਾਜੇ ਮਹਾਰਾਜਿਆਂ ਦਾ ਵਿਚਾਰ ਹੁੰਦਾ ਸੀ, ਉਹ ਰਾਜ ਗੁਰੂ ਰੱਖਦੇ ਸੀ, ਹਰ ਰੋਜ਼ ਵੇਦ ਪੁਰਾਣ ਸ਼ਾਸਤਰਾਂ ਦੀ ਕਥਾ ਸਰਵਣ ਕਰਦੇ ਸੀ। ਵੇਦ ਪੁਰਾਣ ਸ਼ਾਸਤਰਾਂ ਦੀ ਜੋ ਕਥਾ ਹੈ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਵੀ ਮੰਨਿਆ। ਸਤਿਗੁਰ ਪਾਤਸ਼ਾਹ ਜੀ ਵਚਨ ਕਰਦੇ ਨੇ, ਵੇਦ ਪਾਠ ਮਤ ਪਾਪਾਂ ਖਾਏ, ਦੀਵਾ ਬਲੇ ਅੰਧੇਰਾ ਜਾਏ। ਜੋ ਪੁਰਾਤਨ ਗ੍ਰੰਥਾਂ ਦੀ ਕਥਾ ਹੈ ਇਸ ਤਰ੍ਹਾਂ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਦਿੰਦੀ ਹੈ, ਜਿਵੇਂ ਦੀਵਾ ਬਲੇ ਤੋਂ ਹਨੇਰਾ ਦੂਰ ਹੋ ਜਾਂਦਾ, ਸਾਡੀ ਬੁੱਧੀ ਵਿਚ ਚਾਨਣਾ ਮਿਲ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਂ ਦਸਾਂ ਗੁਰੂਆਂ ਦਾ, ਸ਼ਹੀਦ ਸਿੰਘਾਂ ਪਰਵਕਾਰੀਆਂ ਦਾ ਜਿਹੜਾ ਇਤਿਹਾਸ ਹੈ, ਇਸ ਕਥਾ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਵਚਨ ਕੀਤਾ, ਸੁਣ ਹਰ ਕਥਾ ਉਤਾਰੀ ਮੈਲ, ਮਹਾਪੁਨੀਤ ਭਏ ਸੁਖ ਸੈਲ। ਸਤਿਗੁਰ ਪਾਤਸ਼ਾਹ ਦੀ ਕਥਾ ਬਾਬਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਚਨ ਕਰਦੇ ਨੇ, ਸਭ ਤੇ ਉੱਤਮ ਹਰ ਕੀ ਕਥਾ। ਪਰਮੇਸ਼ਰ ਵਾਹਿਗੁਰੂ ਜੀ ਦੀ ਜਿਹੜੀ ਕਥਾ ਹੈ ਇਹ ਤੋਂ ਉਪਰ ਕੋਈ ਚੀਜ਼ ਨਹੀਂ ਹੈ। ਦਸਮ ਪਾਤਸ਼ਾਹ ਪਹਿਲੇ ਜਨਮ ਵਿਚ ਕਥਾ ਸਰਵਣ ਕਰਦੇ ਸੀ,
ਕਥਾ ਸਰਵਣ ਕਰਦਿਆਂ ਕਰਦਿਆਂ ਮਨ ਦੀ ਮੈਲ ਉਤਰਦੀ ਗਈ। ਜਦੋਂ ਮਨ ਨਿਰਮਲ ਹੋ ਜਾਂਦਾ ਹੈ ਫਿਰ ਇਹਦੇ ਉੱਤੇ ਸੁਣੇ ਦਾ ਪੜ੍ਹੇ ਦਾ ਅਸਰ ਹੁੰਦਾ। ਜਦੋਂ ਤੱਕ ਮਨ ਤੇ ਮੈਲ ਹੈ ਜਿਵੇਂ ਮੈਲੇ ਕੱਪੜੇ ਨੂੰ ਰੰਗ ਵਿਚ ਪਾਓ ਰੰਗ ਨਹੀਂ ਚੜਦਾ, ਇਸੇ ਤਰ੍ਹਾਂ ਮੈਲਾ ਮਨ ਜਿੰਨਾ ਮਰਜ਼ੀ ਕਥਾ ਕੀਰਤਨ ਤੀਰਥਾਂ ਤੇ ਘੁੰਮੀ ਜਾਵੇ ਉਹ ਵਾਹਿਗੁਰੂ ਦੇ ਪ੍ਰੇਮ ਦਾ ਰੰਗ ਨਹੀਂ ਉਹਨੂੰ ਚੜਦਾ। ਕਥਾ ਕੀਰਤਨ ਸੁਣਦਿਆਂ ਸੁਣਦਿਆਂ ਮਨ ਦੀ ਮੈਲ ਉਤਰਦੀ ਜਾਂਦੀ ਹੈ। ਜਦੋਂ ਇਹ ਨਿਰਮਲ ਹੋ ਜਾਂਦਾ ਹੈ ਫਿਰ ਸ਼ਬਦ ਦੀ ਵਿਚਾਰ ਇਹਦੀ ਸੱਟ ਇਹ ਵੀ ਯਾਦ ਰੱਖਿਓ, ਕਦੇ ਕਦੇ ਕੀਰਤਨ ਤੋਂ ਕਥਾ ਤੋਂ ਤੀਰਥਾਂ ਤੇ ਜਾਣ ਤੋਂ ਮਨ ਨੇ ਨਹੀਂ ਮੰਨਣਾ, ਰਿਸ਼ੀਆਂ ਗੁਰੂਆਂ ਪੀਰਾਂ ਤੋਂ ਵੀ ਇਹਨੇ ਨਹੀਂ ਮੰਨਣਾ। ਇਹਨੇ ਮੰਨਣਾ ਕਦੋਂ ਹੈ? ਜਦੋਂ ਕੋਈ ਗਹਿਰੀ ਸੱਟ ਖਾਵੇਗਾ ਅੱਜ ਕੇ ਆਖੋ ਸਤਨਾਮ, ਸੱਟ ਤੋਂ ਬਿਨਾਂ ਇਹ ਮਨ ਨਹੀਂ ਮੰਨਦਾ। ਸੱਟਾਂ ਬਹੁਤ ਨੇ, ਖਤਰਨਾਕ ਹਥਿਆਰ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਸਭ ਤੋਂ ਗਹਿਰੀ ਸੱਟ ਕਿਹਦੀ ਮੰਨੀ ਹੈ? ਉਹ ਹੈ ਸ਼ਬਦ ਦੀ ਸੱਟ। ਸ਼ਬਦ ਤੋਂ ਵੱਡਾ ਕੋਈ ਹਥਿਆਰ ਨਹੀਂ ਹੈ ਦੁਨੀਆਂ ਵਿਚ। ਔਰੰਗਜ਼ੇਬ ਦਾ ਇਤਿਹਾਸ ਦੇਖ ਲੋ, ਇੱਥੇ ਹੀ ਜ਼ਫਰਨਾਮਾ ਆਇਆ ਸੀ, ਭਾਈ ਦਇਆ ਸਿੰਘ ਜੀ ਧਰਮ ਸਿੰਘ ਜੀ ਪਿਆਰਿਆਂ ਨੂੰ ਭੇਜਿਆ ਸੀ, 14 ਜੰਗ ਲੜੇ ਬਾਦਸ਼ਾਹ ਨੇ, ਸਭ ਜਗ੍ਹਾ ਹਾਰਾਂ ਹੋਈਆਂ ਪਰ ਹਾਰ ਨਹੀਂ ਮੰਨੀ। ਪਰ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਬਦਾਂ ਦੀ ਸੱਟ ਜ਼ਫਰਨਾਮਾ ਵੱਜਿਆ, ਉਹ ਸ਼ਬਦਾਂ ਦੀ ਸੱਟ ਜਦੋਂ ਵੱਜੀ ਮੁੜ ਕੇ ਔਰੰਗਜ਼ੇਬ ਮੰਜੇ ਤੋਂ ਨਹੀਂ ਉੱਠ ਸਕਿਆ, ਆਪਣੇ ਪਾਪ ਉਹਦੇ ਸਾਹਮਣੇ ਆ ਗਏ। ਗੋਲੀ ਦੀ ਸੱਟ ਬਹੁਤ ਮਾੜੀ ਹੈ ਪਰ ਮਾਰਾਂ ਤੇ ਵਧੀਕ ਵਿਚ ਮਹਾਰਾਜ ਲਿਖਦੇ ਨੇ, ਨਾਨਕ ਲੱਗੀ ਤੁਰ ਮਾਰੇ ਜੀਵਨ ਨਾਹੀ ਤਾਣ। ਗੋਲੀ ਲੱਗ ਜਾਂਦੀ ਹੈ ਬੰਦਾ ਥੋੜਾ ਜਿਹਾ ਤੁਰ ਵੀ ਲੈਂਦਾ ਹੈ, ਜ਼ਖਮ ਠੀਕ ਹੋ ਜਾਣ ਹਸਪਤਾਲ ਜਾ ਕੇ ਬਚ ਵੀ ਜਾਂਦਾ ਹੈ ਗੋਲੀ ਲੱਗਣ ਤੋਂ ਵੀ। ਮਹਾਰਾਜ ਕਹਿੰਦੇ ਕਾਹਦੀ ਗੋਲੀ ਹੈ ਜੀ ਤੋਂ ਬੰਦਾ ਬਚ ਗਿਆ ਤੇ ਮੁੜ ਕੇ ਸਾਹ ਲੈ ਗਿਆ? ਚੋਟੇ ਸੇਤੀ ਜੋ ਮੇਰੇ ਲੱਗੀ ਸੋ ਪ੍ਰਵਾਨ। ਗੋਲੀ ਵੱਜੇ ਨਾ ਵੱਜੇ ਉਹਦੀ ਆਵਾਜ਼ ਸੁਣ ਕੇ ਹੀ ਮਰ ਜਾਵੇ ਉਹ ਸੱਟ ਹੈ। ਆਵਾਜ਼ ਹੀ ਸ਼ਬਦ ਹੈ, ਸ਼ਬਦ ਤੋਂ ਵੱਡੀ ਕੋਈ ਸੱਟ ਨਹੀਂ। ਇਹ ਕਥਾ ਕੀਰਤਨ ਕਿਉਂ ਸੁਣਨਾ ਹੈ, ਬਾਣੀ ਕਿਉਂ ਪੜ੍ਹਨੀ ਹੈ, ਪਤਾ ਨਹੀਂ ਕਿਸ ਸਮੇਂ ਮਨ ਤੇ ਕਿਸ ਸ਼ਬਦ ਦੀ ਸੱਟ ਵੱਜ ਜਾਣੀ ਹੈ। ਇਹ ਮੁੜੇ ਆਵੇ ਗੁਰਸਿੱਖ ਪਿਆਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਤੇ ਸੱਟ ਵੱਜੀ ਪਹਿਲੇ ਜਨਮ ਵਿਚ, ਉਹ ਕਥਾ ਵਿਚ ਬਚਨ ਆ ਗਿਆ, ਤਪ ਤੇ ਰਾਜ, ਰਾਜ ਤੇ ਨਰਕ। ਇਹ ਕਥਾ ਸੁਣੀ ਪਹਿਲੇ ਜਨਮ ਵਿਚ ਕਿ ਸਿਮਰਨ ਕਰਨ ਤੋਂ ਰਾਜ ਮਿਲਦਾ ਤੇ ਰਾਜ ਤੋਂ ਦੂਜਾ ਜਨਮ ਨਰਕ ਵਿਚ ਪੈਣਾ ਪੈਂਦਾ। ਤਪ ਤੇ ਰਾਜ, ਰਾਜ ਤੇ ਨਰਕ, ਇਹ ਸਿਧਾਂਤ ਹੈ ਸ਼ਾਸਤਰ ਦਾ ਗੁਰਸਿੱਖ ਪਿਆਰਿਓ। ਅੱਜ ਖਾਲਸੇ ਨੂੰ ਵੀ ਬਹੁਤ ਵਾਰ ਬੇਨਤੀਆਂ ਕੀਤੀਆਂ, ਜਕਾਰੇ ਛੱਡ ਕੇ ਨਾਰੇ ਮਾਰ ਕੇ ਰਾਜ ਨਹੀਂ ਮਿਲਦਾ ਹੁੰਦਾ। ਕਿਸ ਉਦਮ ਤੇ ਰਾਜ ਮਿਲੇ, ਸਤਰੂ ਤੇ ਹੋਵਨ ਸਭ ਮੀਤਾ, ਪਰਮੇਸ਼ਰ ਆਰਾਧੀਏ ਜਿੱਦੂ ਹੋਈਏ ਪਤਤ ਪੁਨੀਤਾ। ਸਿਮਰਨ ਤੋਂ ਬਿਨਾਂ ਰਾਜ ਨਹੀਂ ਮਿਲਦੇ ਹੁੰਦੇ। ਚੜ੍ਹਦੀ ਕਲਾ ਅਰਦਾਸਾਂ ਕਰਨੀ ਹੈ, ਮੈਂ ਵੀ ਤੁਸੀਂ ਵੀ ਕਰੀ ਜਾਓ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਦੇ। ਚੜ੍ਹਦੀ ਕਲਾ ਕੋਈ ਅਕੋਲੇ ਵਾਲੀ ਸੜਕ ਤੇ ਥੋੜੋ ਪਈ ਹੈ, ਚੱਕ ਕੇ ਮਹਾਰਾਜ ਦੇ ਦੇਵੇ ਤੁਹਾਨੂੰ, ਇਹ ਸੜਕਾਂ ਤੇ ਥੋੜੋ ਤੁਰੀ ਫਿਰਦੀ ਹੈ ਚੜ੍ਹਦੀ ਕਲਾ। ਜੇ ਚੜ੍ਹਦੀ ਕਲਾ ਕਰਨੀ ਹੈ ਨਾਨਕ ਨਾਮ ਚੜ੍ਹਦੀ ਕਲਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਚੜ੍ਹਦੀ ਕਲਾ ਨਹੀਂ ਹੋਣੀ। ਜੇ ਕਿਸੇ ਦੀ ਹੋ ਵੀ ਗਈ ਤਾਂ ਮਹਾਰਾਜ ਦਾ ਬਚਨ ਹੈ, ਇਸ ਯੁਗ ਮੈਂ ਸੋਭਾ ਨਾਮ ਕੀ, ਵਿਣ ਨਾਵੇ ਸੋਭ ਨਾ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜਿਹੜੀ ਸੋਭਾ ਉਹ ਤੂੰ ਇਕੱਠੀ ਕਰਦੇ ਨੂੰ 40 ਸਾਲ ਲੱਗ ਜਾਣਗੇ, 40 ਸਕਿੰਟ ਵਿਚ ਤੇਰਾ ਸਾਥ ਛੱਡ ਜੂਗੀ, ਪਰ ਜਿਹੜੀ ਵਾਹਿਗੁਰੂ ਦੇ ਨਾਮ ਦੀ ਸੋਭਾ ਇਹ ਦਿਨ ਦਿਨ ਨਿਤ ਨਿਤ ਚੜ੍ਹੇ ਸਵਾਈ ਇਹ ਵਧਦੀ ਜਾਵੇਗੀ। ਇਹ ਸੋਭਾ ਨੂੰ ਮਹਾਰਾਜ ਨੇ ਕਹਿਤਾ, ਜੇ ਕੋਈ ਨਿੰਦਕ ਨਿੰਦ ਕਰੇ, ਇਸ ਸੋਭਾ ਨੂੰ ਕੋਈ ਰੋਕਣਾ ਵੀ ਚਾਹਵੇ ਵਾਹਿਗੁਰੂ ਦੇ ਨਾਮ ਦੀ ਸੋਭਾ ਨੂੰ, ਇਹ ਘਟੇ ਨਾਹੀਂ ਇਕ ਤਿਲ ਕਿਸੇ ਦੀ ਕਟਾਈ। ਜੋਰ ਲਾਲ ਬੇਜਮਾਨਾ, ਵਾਹਿਗੁਰੂ ਦੇ ਨਾਮ ਦੀ ਸੋਭਾ ਕਦੇ ਘਟ ਨਹੀਂ ਸਕਦੀ। ਉਹ ਸੁਣਿਆ ਕਿ ਨਾਮ ਜਪਣ ਤੋਂ ਰਾਜ ਮਿਲੇ ਹੈ ਤੇ ਰਾਜ ਤੋਂ ਮੈਨੂੰ ਨਰਕ ਮਿਲਣਾ, ਇਹ ਸੱਟ ਵੱਜੀ ਮਨ ਤੇ। ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਜ ਭਾਗ ਛੱਡਿਆ, ਤੁਰਦੇ ਫਿਰਦੇ ਰਹੇ, ਕੋਈ ਸਾਧੂ ਮਿਲੇ ਦੱਸਣ ਵਾਲਾ ਰਸਤਾ, ਇੱਥੇ ਆਏ ਜਿੱਥੇ ਤੁਸੀਂ ਪੁੱਜੇ ਹੋਏ ਹੋ। ਗੋਦਾਵਰੀ
ਗੋਦ ਆਵਰੀ ਤਿੰਨ ਅਰਥ ਨੇ ਇਹਦੇ ਵਿਆਕਰਣ ਵਿਚ ਇਹ ਰਿਸ਼ੀਆਂ ਦੀ ਗੋਦ ਵਿਚੋਂ ਨਿਕਲਿਆ ਹੋਇਆ ਜਲ ਗੋਦ ਆਵਰੀ ਦੁੱਧ ਦਾ ਵਹਿਣ ਵਾਲਾ ਜਲ ਦੁੱਧ ਹੀ ਵਗਦੀ ਹੁੰਦੀ ਸੀ ਇਸ ਸ਼ਹਿਰ ਦਾ ਨਾਮ ਹੈ ਨੰਦੇੜ ਪੁਰਾਣੇ ਰੈਵਨਿਊ ਵਿਚ ਪੜੋ ਨੰਦੇੜ ਸ਼ਬਦ ਨੌ ਨੰਦ ਤੋਂ ਬਣੇ ਇੱਥੇ ਨੌ ਨੰਦ ਜਿਨ੍ਹਾਂ ਨੇ ਤਪੱਸਿਆ ਕੀਤੀ ਹੈ ਨੌ ਨੰਦ ਵਿਗੜ ਕੇ ਨੰਦੇੜ ਬਣੇ ਇਹ ਜਿਹੜਾ ਨੰਦੇੜ ਸ਼ਹਿਰ ਹੈ ਜਿੱਥੇ ਤੁਸੀਂ ਬੈਠੇ ਹੋ ਬੜੇ ਮਹਾਂਪੁਰਸ਼ ਇੱਥੇ ਗੌਤਮ ਦੀ ਰਿਖੀ ਦੀ ਤਪੱਸਿਆ ਵੀ ਇੱਥੇ ਹੈ ਬੜੇ ਬੜੇ ਤਪਸਵੀ ਸੀ ਇੱਥੇ ਮਹਾਰਾਜ ਨੇ ਸਿਮਰਨ ਕੀਤਾ ਇਹ ਅਸਥਾਨ ਜਿੱਥੇ ਤੁਸੀਂ ਬੈਠੇ ਹੋ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਲੇ ਜਨਮ ਦਾ ਤਪ ਅਸਥਾਨ ਹੈ ਪਹਿਲੇ ਜਨਮ ਦਾ ਤਪ ਅਸਥਾਨ ਬਹੁਤ ਹੀ ਦੇਰ ਨੀ ਤੁਹਾਡੀ ਕਿਰਪਾ ਨਾਲ ਦਾਸ ਹੁਣ ਐਚਕੀ ਦੇ ਸਾਲ 42ਵੇਂ ਸਾਲ ਸੱਚਖੰਡ ਆਇਆ 42ਵੇਂ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈ ਤੁਹਾਡੀ ਸੰਗਤਾਂ ਦੀ ਹੈ ਸਭ ਤੋਂ ਪਹਿਲੀ ਵਾਰ ਮੈਂ 59 ਵਿਚ ਆਇਆ ਸੀ 59 ਦੇ ਵਿਚ ਇਹ ਜਿਹੜੇ ਹੁਣ ਪ੍ਰਬੰਧਕ ਨੇ ਇਨ੍ਹਾਂ ਨੇ ਤਾਂ ਸ਼ਾਇਦ ਉਦੋਂ ਜਨਮ ਵੀ ਨਹੀਂ ਲਿਆ ਹੋਣਾ ਜਦੋਂ ਦਾ ਦਾਸ ਇੱਥੇ ਆਉਂਦਾ ਜਾਂਦਾ ਦਰਸ਼ਨ ਮੇਲੇ ਕਰਦਾ ਗੁਰਸਿੱਖ ਪਿਆਰੇ ਉਹ ਗੋਦਾਵਰੀ ਦਾ ਪਾਣੀ ਦਾਸ ਨੇ ਸੱਚਖੰਡ ਤੱਕ ਚੱਲਦਾ ਵੇਖਿਆ ਇੰਨੀ ਭਰ ਕੇ ਚੱਲਦੀ ਹੁੰਦੀ ਸੀ ਇਹ ਸਾਰਾ ਉਜਾੜ ਹੁੰਦਾ ਸੀ ਬੀਆਮਾਨ ਸ਼ਾਮ ਨੂੰ ਕੋਈ ਬਾਬਾ ਜੀ ਦੇ ਡੇਰੇ ਨਹੀਂ ਸੀ ਜਾਂਦਾ ਡਰਦਾ ਰਸਤੇ ਵਿਚ ਲੁੱਟ ਲੈਂਦੇ ਸੀ ਜੰਗਲ ਬੀਆਬਾਨ ਹੁੰਦਾ ਸੀ ਸਤਿਗੁਰ ਪਾਤਸ਼ਾਹ ਜੀ ਨੇ ਇਸ ਨਦੀ ਦੇ ਕੰਢੇ ਤੇ ਜਿੱਥੇ ਤੁਸੀਂ ਹੁਣ ਚਰਨਾਂ ਚ ਬੈਠੇ ਹੋ ਇੱਥੇ ਪਹਿਲੇ ਜਨਮ ਵਿਚ ਤਪ ਕੀਤਾ ਇਹ ਕੁੰਡੀ ਹੈ ਵਿਚ ਟੈਕਨੀਕਲ ਪੁਆਇੰਟ ਹੈ ਕਿਹੜਾ ਅਸੀਂ ਸਿੱਧਾ ਹੀ ਕਹਿ ਦਿੰਦੇ ਮਹਾਰਾਜ ਨੇ ਹੇਮਕੁੰਡ ਸਾਹਿਬ ਤੇ ਤਪ ਕੀਤਾ ਥੋੜਾ ਜਿਹਾ ਸੋਚ ਕੇ ਕਹੋ ਹੇਮਕੁੰਡ ਸਾਹਿਬ ਤੇ ਤੁਸੀਂ ਵੀ ਜਾਣੇ ਹੋ ਮੈਂ ਵੀ ਜਾਣਾ ਕੀ ਹਾਲ ਹੁੰਦਾ ਤੁਹਾਡਾ ਉਥੇ ਹੇਮਕੁੰਡ ਸਾਹਿਬ ਜਦੋਂ ਸਰੋਵਰ ਵਿਚ ਇਸ਼ਨਾਨ ਕਰੀਦੇ ਨਾ ਜੀ ਕਰਦਾ ਹੁੰਦਾ ਵੀ ਝੱਗੇ ਦੀਆਂ ਕੁੰਡੀਆਂ ਵੀ ਕੋਈ ਹੋਰ ਲਾ ਦੇਵੇ ਚਾਹ ਦਾ ਗਲਾਸ ਨੀ ਫੜਾਉਂਦਾ ਹੱਥ ਵਿਚ ਤੇ ਮਹਾਰਾਜ ਕਿਵੇਂ ਬੈਠ ਕੇ ਉਥੇ ਹੀਟਰ ਲੱਗੇ ਹੋਏ ਸੀ ਕੀ ਗਰਮੀ ਦਾ ਸਾਧਨ ਸੀ ਮਹਾਰਾਜ ਨੂੰ 85 -85 ਟੈਂਪਰੇਚਰ ਹੈ ਉਥੇ ਚਾਰ ਪੈਰ ਪੰਜ ਪੈਰ ਦੀ ਰਾਤ ਉਥੇ ਬੀਤਦੀ ਹੈ ਆਹ ਗੋਦਾਵਰੀ ਦਾ ਕੰਢਾ ਸੱਚਖੰਡ ਇੱਥੇ ਜਿਹੜਾ ਤਪ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਹੇਮਕੁੰਡ ਸਾਹਿਬ ਜਾਣ ਦੀ ਤਿਆਰੀ ਸੀ ਜਿਵੇਂ ਤੁਸੀਂ ਹੁਣ ਹਜ਼ੂਰ ਸਾਹਿਬ ਆਏ ਹੋ ਤਿਆਰੀ ਕਰਕੇ ਆਏ ਹੋ ਹੇਮਕੁੰਡ ਸਾਹਿਬ ਜਾਓਗੇ ਤਿਆਰੀ ਕਰਕੇ ਜਾਓਗੇ ਤੇ ਮਹਾਰਾਜ ਸਿੱਧੇ ਹੀ ਚੜ ਕੇ ਬੈਠ ਗਏ ਉਥੇ ਰਹੇ ਨਹੀਂ ਸਕਦਾ ਕੋਈ ਬੰਦਾ ਇੱਥੇ ਜਿਹੜਾ ਤਪ ਕੀਤਾ ਉਸ ਤਪ ਦੀ ਸਾਧਨਾ ਸੀ ਤੁਸੀਂ ਵੀ ਯਾਦ ਰੱਖਿਓ ਸਿਮਰਨ ਕਰਦੇ ਜਾਓ ਸਿਮਰਨ ਜਦੋਂ ਬਿਰਤੀ ਉੱਚੀ ਹੁੰਦੀ ਜਾਵੇਗੀ ਉਹਦਾ ਭਾਵ ਕੀ ਹੈ ਉੱਚੀ ਬਿਰਤੀ ਦਾ ਜਦੋਂ ਧਰਤੀ ਤੋਂ ਕੋਈ ਉੱਚੀ ਚੀਜ਼ ਉੱਠਦੀ ਹੈ ਉਹ ਧਰਤੀ ਤੋਂ ਦੂਰ ਹੋਈ ਜਾਂਦੀ ਹੈ ਅਰਥ ਗ੍ਰੈਵਿਟੀ ਘੱਟ ਹੁੰਦੀ ਜਾਂਦੀ ਹੈ ਧਰਤੀ ਦੀ ਖਿੱਚ ਘੱਟ ਹੁੰਦੀ ਜਾਂਦੀ ਹੈ ਇਹ ਸਰੀਰ ਵੀ ਧਰਤੀ ਹੈ ਜਦੋਂ ਤੁਹਾਡੀ ਬਿਰਤੀ ਉੱਚੀ ਉੱਠੂਗੀ ਇਹ ਸਰੀਰ ਤੋਂ ਪਰੇ ਹੁੰਦੀ ਜਾਵੇਗੀ ਅੱਜ ਕੇ ਅਖੋ ਸਤਨਾਮ ਇਹ ਸਰੀਰ ਇੱਕ ਧਰਤੀ ਹੈ ਪੜ੍ਹੇ ਲਿਖੇ ਬੈਠੇ ਹੋ ਤੁਸੀਂ ਇਹ ਜਿਹੜੀ ਧਰਤੀ ਅਰਥ ਬਣਾਈ ਹੈ ਵਾਹਿਗੁਰੂ ਨੇ ਇਹਦੇ ਵਿਚ 60% ਪਾਣੀ 40% ਖੁਸ਼ਕੀ ਹੈ ਵਰਲਡ ਦੇ ਵਿਚ 60% ਪਾਣੀ ਹੈ ਤੇ 40% ਧਰਤੀ ਖੁਸ਼ਕ ਹੈ ਆ ਜਿਹੜਾ ਸਾਡਾ ਸਰੀਰ ਬਣਾਇਆ ਇਹਦੇ ਵਿਚ ਵੀ 60% ਪਾਣੀ ਹੈ ਤੇ 40% ਖੁਸ਼ਕੀ ਹੈ ਇਸ ਧਰਤੀ ਵਿਚ ਉਤਪੁੱਜ ਬੀਜ ਬੀਜੇ ਜਾਂਦੇ ਹੈ ਇਸ ਧਰਤੀ ਦੇ ਵਿਚ ਕਰਮ ਬੀਜੇ ਜਾਂਦੇ ਹੈ ਅੱਜ ਕੇ ਆਖੋ ਸਾਧਨਾ ਇਹ ਕਰਮ ਬੀਜਣ ਦੀ ਧਰਤੀ ਹੈ ਇੱਥੇ ਕਣਕ ਨੀ ਬੀਜੀ ਜਾਂਦੀ ਮੱਕੀ ਨੀ ਇੱਥੇ ਕਰਮ ਭੂਮੇ ਬੋਵੋ ਨਾਮ ਇਹ ਕਰਮ ਬੀਜਣ ਦੀ ਧਰਤੀ ਹੈ ਜਿਉਂ ਜਿਉਂ ਸੁਰਤੀ ਉੱਚੀ ਹੋਵੇਗੀ ਇਸ ਧਰਤੀ ਸਰੀਰ ਤੋਂ ਤੂੰ ਪਰੇ ਹੁੰਦਾ ਜਾਵੇਗਾ ਸਰ DP ਸਿੰਘ ਨੇ ਮੈਨੂੰ ਕਮਰੇ ਵਿਚ ਬੰਦਾ ਭੇਜਿਆ ਤੁਹਾਡਾ ਭਾਈ ਉਹ ਕਹਿੰਦੇ ਘੰਟੇ ਤੋਂ ਉਪਰ ਸਮਾਂ ਲਾਉਣਾ ਪਰ ਇਨ੍ਹਾਂ ਦੀ ਵੀ ਮਜਬੂਰੀ ਹੈ ਕੋਈ ਤਿਆਰੀ ਤੁਰੀ ਕਰਦਿਆ ਹੋ ਜਾਂਦਾ ਮੇਰੀ ਮਜਬੂਰੀ ਸੀ ਉਹ ਵਿਚਾਰੇ ਪੰਜ ਬੰਦੇ ਟੀ ਸੀਰੀਜ਼ ਵਾਲੇ ਹਮਲਾ ਪਹਿਲਾਂ ਨਾਲ ਲੈ ਕੇ ਆਏ ਹੋਏ ਨੇ ਉਨ੍ਹਾਂ ਦਾ ਵੀ ਦੇਖਣਾ ਪੈਂਦਾ ਸੋ ਇਤਿਹਾਸ ਨਾਲ ਜੋੜਨ ਦੀ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਜਪਜੀ ਸਾਹਿਬ ਮੁੱਖ ਬਾਣੀ ਕਿਉਂ ਹੈ ਕੁਝ ਸਮਝ ਕੇ ਜਾਓ ਕੁਝ ਲੈ ਕੇ ਜਾਓ ਇਥੋਂ ਮੈਨੂੰ ਖਿਮਾ ਕਰ ਦਿਓ ਗੇੜਾ ਮਾਰ ਕੇ ਜਾਓਗੇ ਖਾਲੀ ਜਾਓਗੇ ਅੱਜ ਕੇ ਆਖੋ ਸਤਨਾਮ ਕੁਝ ਲੈ ਕੇ ਜਾਓ ਇਥੋਂ ਕੁਝ ਭੀਖ ਮੰਗ ਕੇ ਜਾਓ ਗੁਰੂ ਗੋਬਿੰਦ ਸਿੰਘ ਜੀ ਤੋਂ
ਕੋਈ ਝੋਲੀ ਭਰਾ ਕੇ ਜਾਓ ਇਥੋਂ। ਇਹ ਦੁਨਿਆਵੀ ਚੀਜ਼ਾਂ ਦੀ ਨਹੀਂ, ਜਿਹਨੂੰ ਬਾਣੀ ਨੇ ਕਹਿਤਾ ਨਾ ਕੋਈ ਪੁੱਤ ਹੈ, ਨਾ ਬਾਪ ਹੈ, ਨਾ ਭੈਣ ਹੈ, ਨਾ ਭਾਈ ਹੈ, ਕਿਸੇ ਉਹਨੂੰ ਆਪਣਾ ਬਣਾ ਕੇ ਜਾਓ ਜੋ ਚਲਦਿਆਂ ਨਾਲ ਚੱਲਣ। ਇੱਥੇ ਵੀ ਨਾਲ ਤੁਰੇ, ਜਦੋਂ ਗਾਹਾਂ ਨੂੰ ਜਾਈਏ ਉਦੋਂ ਵੀ ਸਾਡੇ ਨਾਲ ਹੋਵੇ। ਕੋਈ ਐਸੀ ਮੰਗ ਮੰਗ ਕੇ ਜਾਓ। ਜਪਜੀ ਸਾਹਿਬ ਗੁਰੂ ਨਾਨਕ ਦੇਵ ਜੀ ਨੇ 37.5 ਸਾਲ ਦੀ ਉਮਰ ਵਿਚ ਉਚਾਰੀ ਹੈ, ਤੇ ਗੁਰੂ ਨਾਨਕ ਦੇਵ ਜੀ ਨੇ ਬਾਣੀ 5.5 ਸਾਲ ਤੋਂ ਸ਼ੁਰੂ ਕਰ ਦਿੱਤੀ ਸੀ ਉਚਾਰਨੀ। 37.5 ਸਾਲ ਤੇ 32 ਸਾਲ ਜਿਹੜੀ ਬਾਣੀ ਉਚਾਰੀ ਉਹ ਗੁਰੂ ਗ੍ਰੰਥ ਸਾਹਿਬ ਵਿਚ ਪਿੱਛੇ ਕਰ ਦਿੱਤੀ। ਜੋ 37 ਸਾਲ ਵਿਚ ਉਚਾਰੀ ਉਹ 1 ਨੰਬਰ ਤੇ ਰੱਖਤੀ ਜਪਜੀ ਸਾਹਿਬ। ਜਪਜੀ ਸਾਹਿਬ 1 ਨੰਬਰ ਤੇ ਕਿਉਂ ਰੱਖੀ ਹੈ? ਜੇ ਤੁਸੀਂ ਜਪਜੀ ਸਾਹਿਬ ਨਾਲ ਜੁੜੋ, ਪੜ੍ਹਨੀ ਨੀ ਸੁਣਨੀ ਨੀ, ਉਹਦੇ ਨਾਲ ਜੁੜਨਾ। ਬੜੇ ਲੰਗਰ ਹੋ ਰਹੇ ਨੇ ਇੱਥੇ, ਖੀਰ ਕੜਾਹਾਂ, ਲੱਡੂ, ਜਲੇਬੀਆਂ, ਗੁਲਾਬ ਜਾਮਣਾ, ਦੇਖੀ ਜਾਓ, ਭੁੱਖ ਅੜ ਜੂਗੀ। ਜਿਹੜੇ ਪਾਈਆ ਦੋ ਫੁਲਕੇ ਅੰਦਰ ਜੁੜ ਜਾਣਗੇ ਤੇਰੇ ਨਾਲ, ਉਹੀ ਤੇਰੇ ਹੋਣਗੇ, ਬਾਕੀ ਤੇਰੇ ਨੀ ਹੈ। ਅੱਜ ਕੇ ਆਖੋ ਸਤਨਾਮ, ਬਾਣੀ ਪੜੀ ਉਹੀ ਤੇਰੀ ਹੈ ਜਿਹਦੇ ਨਾਲ ਤੂੰ ਜੁੜ ਜਾਏਗਾ। ਜਿਹੜਾ ਜੁੜਿਆ ਹੀ ਨਹੀਂ ਇਹਨੂੰ ਸੰਸਾਰੀ ਇਕਲਾ। ਜੇ ਤੂੰ ਸਕੇ ਭਰਾ ਨਾਲ ਵੀ ਨਹੀਂ ਜੁੜਿਆ, ਉਹ ਭਰਾ ਵੀ ਤੇਰਾ ਨਹੀਂ ਹੈ। ਮੈਨੂੰ ਕਿਵੇਂ ਕਰਦੇ ਹੋ? ਪਤੀ ਦਾ ਪਤਨੀ ਦਾ ਬਹੁਤ ਨੇੜੇ ਰਿਸ਼ਤਾ ਹੈ, ਜੇ ਵਿਚ ਜੋੜ ਨਹੀਂ ਰਿਹਾ ਡਿਵੋਰਸ ਹੋ ਜਾਏਗਾ। ਅੱਜ ਕੇ ਆਖੋ ਸਤਨਾਮ, ਉਹ ਰਿਸ਼ਤਾ ਵੀ ਵਿਅਰਥ ਜਾਵੇਗਾ। ਤੇ ਬਾਣੀ ਦਾ ਰਿਸ਼ਤਾ ਤੈਨੂੰ ਜੁੜੇ ਤੇ ਬਿਨਾਂ ਕੀ ਫਾਇਦਾ ਦੇਵੇਗਾ? ਜਪਜੀ ਸਾਹਿਬ ਨਾਲ ਜੁੜੋ। ਜਿਹੜੇ ਸਿੱਖ ਜਪਜੀ ਸਾਹਿਬ ਨਾਲ ਜੁੜ ਜਾਂਦੇ ਨੇ ਉਹ ਜਿਉਂਦੇ ਹੀ ਸਰੀਰ ਤੋਂ ਪਰੇ ਹੋ ਜਾਂਦੇ ਨੇ। ਜਪਜੀ ਸਾਹਿਬ ਵਿਚ ਇਕ ਗੁਣ ਹੈ, ਜਿਉਂਦੇ ਨੇ ਸਰੀਰ ਤੋਂ ਪਰੇ ਕਰ ਦੇਣਾ, ਜੀਵਨ ਮੁਕਤ। ਤੇ ਜਿੱਦਣ ਤੂੰ ਜਿਉਂਦਾ ਸਰੀਰ ਤੋਂ ਪਰੇ ਹੋਵੇਗਾ ਨਾ, ਉਦਣੇ ਸੱਚਖੰਡ ਜਾਵੇਗਾ। ਸੱਚਖੰਡ ਸਰੀਰ ਨਹੀਂ ਜਾਂਦਾ। ਸਮਾਂ ਮਿਲਿਆ ਮੈਂ ਤੁਹਾਨੂੰ ਬੇਨਤੀ ਕਰੂੰਗਾ, ਇਸ ਤਖ਼ਤ ਦਾ ਨਾਂ ਸੱਚਖੰਡ ਕਿਉਂ ਹੈ? ਇਹਨੂੰ ਸੱਚਖੰਡ ਕਿਉਂ ਕਹਿੰਦੇ ਹੈ? ਬੜੀਆਂ ਗੰਭੀਰ ਚੀਜ਼ਾਂ ਨੇ ਇੱਥੇ। ਮੈਂ 40 ਸਾਲ ਵਿਚ ਬਹੁਤ ਕੁਝ ਸਿੱਖਿਆ ਇੱਥੋਂ, ਬਹੁਤ ਕੁਝ ਪ੍ਰਾਪਤ ਕੀਤਾ। ਸੱਚਖੰਡ ਅੱਜ ਇਹ ਨਹੀਂ, ਜਪਜੀ ਸਾਹਿਬ ਨੇ ਤੁਹਾਨੂੰ ਸੱਚਖੰਡ ਪਹੁੰਚਾਉਣਾ। ਤੇ ਸੱਚਖੰਡ ਸਰੀਰ ਤਾਂ ਜਾ ਨਹੀਂ ਸਕਦਾ, ਸਰੀਰ ਨੇ ਤਾਂ ਉੱਥੇ ਜਾਣਾ ਹੀ ਨਹੀਂ। ਸੱਚਖੰਡ ਵਸੈ ਨਿਰੰਕਾਰ, ਜਿਹਦਾ ਆਕਾਰ ਨਹੀਂ ਹੈ। ਤੇ ਜਪਜੀ ਸਾਹਿਬ ਵਿਚ ਇਕ ਸਿਫਤ ਹੈ, ਤੈਨੂੰ ਜਿਉਂਦੇ ਨੂੰ ਇਹ ਸਰੀਰ ਤੋਂ ਪਰੇ ਕਰ ਦੂਗੀ। ਜਿੰਨੇ ਸ਼ਹੀਦ ਹੋਏ ਨੇ, ਭਾਈ ਮਤੀ ਦਾਸ ਆਰਾ ਚੱਲਦਾ ਸੀ ਕਿਉਂ ਨਹੀਂ ਵੱਟੀ? ਆਰਾ ਤੇ ਸਰੀਰ ਨਾਲ ਚੱਲਦਾ ਸੀ ਨਾ, ਸਰੀਰ ਤੇ ਚੱਲਦਾ ਸੀ। ਮਤੀ ਦਾਸ ਤਾਂ ਜਬੀਦੀ ਨਾਲ ਜੁੜਿਆ ਹੋਇਆ ਸੀ। ਅੱਜ ਕੇ ਆਖੋ ਸਤਨਾਮ, ਭਾਈ ਦਿਆਲੇ ਦਾ ਸਰੀਰ ਦੇਗ ਵਿਚ ਉਬਲਦਾ ਸੀ, ਦਿਆਲਾ ਤੇ ਜਪਜੀ ਸਾਹਿਬ ਨਾਲ ਜੁੜਿਆ ਸੀ। ਜਪਜੀ ਸਾਹਿਬ ਨੂੰ ਅੱਗ ਕੀ ਕਰੇਗੀ? ਜਪਜੀ ਸਾਹਿਬ ਨੂੰ ਆਰਾ ਕੀ ਕਰੇਗਾ? ਜਪਜੀ ਸਾਹਿਬ ਨੂੰ ਤਤੀ ਤਵੀ ਕੀ ਕਰੇਗੀ? ਇਹ ਸਭ ਸਰੀਰ ਦੀਆਂ ਗੱਲਾਂ ਨੇ। ਸਿਮਰਨ, ਤੁਹਾਡੇ ਘਰ ਥਰਮਸ ਬੋਟਲ ਜਹੇਗੀਆਂ, ਥਰਮਸ ਬੋਟਲ ਬਸ। ਜਿਹੜਾ ਫੰਕਸ਼ਨ ਥਰਮਸ ਬੋਟਲ ਦਾ ਹੈ ਉਹੀ ਸਿਮਰਨ ਦਾ ਹੈ। ਇਸ ਮਾਰਗ ਤੇ ਚੱਲ ਕੇ ਵੇਖੋ, ਥਰਮਸ ਬੋਟਲ ਦੇ ਵਿਚ 3 ਤਹਿਆਂ ਹੁੰਦੀਆਂ, 3। ਇਕ ਉਪਰਲੀ ਬਾਡੀ ਹੁੰਦੀ ਹੈ, ਪਲਾਸਟਿਕ ਦੀ, ਲੋਹੇ ਦੀ ਹੋ ਸਕਦੀ ਹੈ। ਅੰਦਰ ਜੋ ਕੱਚ ਦੀ ਬੋਟਲ ਹੈ ਉਹ 1 ਨਹੀਂ ਹੈ, ਉਹ 2 ਹੁੰਦੀਆਂ ਨੇ। 2 ਤਹਿਆਂ ਹੁੰਦੀਆਂ ਨੇ, ਦੋਹਾਂ ਦੇ ਵਿਚ ਸਪੇਸ ਰੱਖਿਆ ਜਾਂਦਾ। ਉਹ ਜਿਹੜੀ ਸਪੇਸ ਵਿਚ ਹਵਾ ਹੁੰਦੀ ਹੈ ਉਹ ਮਸ਼ੀਨ ਨਾਲ ਖਿੱਚ ਲਈ ਜਾਂਦੀ ਹੈ, ਉਹਨੂੰ ਐਮਪਟੀ ਕਰ ਦਿੱਤਾ ਜਾਂਦਾ। ਭਾਵ ਬੈਡ ਕੰਡਕਟ ਹੋ ਗਏ, ਇਕ ਦੂਜੇ ਤੋਂ ਸੰਪਰਕ ਟੁੱਟ ਗਿਆ। ਜਿਹੜੀ ਚੀਜ਼ ਉਹਦੇ ਵਿਚ ਪਾਓਗੇ ਉਹ ਤੱਤੀ ਦੀ ਤੱਤੀ ਰਹੂਗੀ, ਠੰਡੀ ਦੀ ਠੰਡੀ ਰਹੇਗੀ, ਬਾਹਰਲੇ ਵਾਤਾਵਰਣ ਦਾ ਉੱਤੇ ਅਸਰ ਨਹੀਂ ਹੋਵੇਗਾ। ਜਪਜੀ ਵੀ ਇਹੀ ਕਰਦੀ ਹੈ, ਕਿਤੇ ਪੜਨ ਲੱਗ ਜਾ ਐ ਉਪਰਲੇ ਹੱਡ ਚੰਮ ਦਾ ਸੰਪਰਕ ਟੁੱਟ ਜਾਣਾ, ਫਿਰ ਸਵਾਸਾਂ ਦਾ ਵੀ ਸੰਪਰਕ ਟੁੱਟ ਜਾਣਾ, ਫਿਰ ਮਨ ਮੈਂ ਕੋਸ਼ ਉਹਦਾ ਵੀ ਸੰਪਰਕ ਟੁੱਟ ਜਾਣਾ। ਉਹ ਜਿਹੜੀ ਥਰਮਸ ਬੋਟਲ ਹੈ ਬਾਹਰਲੀ ਗਰਮੀ ਸਰਦੀ ਅੰਦਰ ਨਹੀਂ ਜਾ ਸਕਦੀ। ਨਾਨਕ ਦੁੱਖ ਸੁੱਖ ਵਿਆਪਤ ਨਹੀਂ ਜਿੱਥੇ ਆਤਮ ਰਾਮ ਪ੍ਰਗਾਸ਼। ਸਾਨੂੰ ਗਿਆਨ ਹੈ ਸਰੀਰ ਦਾ, ਆਤਮਾ ਦਾ ਗਿਆਨ ਨਹੀਂ ਹੋਇਆ। ਇਸ ਜਗ੍ਹਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ
ਜੀਵਨ ਮੁਕਤ ਇੰਨਾ ਸਿਮਰਨ ਕੀਤਾ ਸਰੀਰ ਤੋਂ ਜਿਉਂਦੇ ਹੀ ਪਰੇ। ਇੱਕ ਬੇਨਤੀ ਹੋਰ ਸੁਣ ਲਿਓ, ਮਰਨ ਤੋਂ ਬਾਅਦ ਤਾਂ ਤੁਹਾਡੀ ਵੀ ਮੇਰੀ ਵੀ ਅਰਦਾਸ ਹੋ ਜਾਣੀ ਹੈ, ਹੁੰਦੀ ਹੈ ਨਾ। ਪੰਥਕ ਮਰਜ਼ਾਦਾ ਸੱਚੇ ਪਾਤਸ਼ਾਹ ਫਲਾਣਾ ਸੂ ਚੜਾਈ ਕਰ ਗਿਆ, ਇਹਨੂੰ ਸੱਚਖੰਡ ਨਿਵਾਸ ਬਖਸ਼ੀ ਕਹਿੰਦੇ ਹਨ। ਜਿਵੇਂ ਸੱਚਖੰਡ ਗੋਦਾਵਰੀ ਦੇ ਕੰਢੇ ਹੀ ਬਣਿਆ ਹੋਇਆ, ਸਾਧਨਾ ਵੀ ਬਾਪੂ ਨੇ ਤੁਰ ਕੇ ਹੀ ਚਲੇ ਜਾਣਾ, ਰਕਸ਼ੇ ਦੀ ਵੀ ਲੋੜ ਨਹੀਂ। ਏਦਾਂ ਨੀ ਸੱਚਖੰਡ ਸਿੱਖੋ, ਤੁਸੀਂ ਮਰ ਕੇ ਸੱਚਖੰਡ ਨੀ ਲੈਣਾ। ਇੰਨੀ ਕਰਮਾਂ ਵਾਲੀ ਕੌਮ ਇਹ ਸਿੱਖ ਕੌਮ, ਤੁਹਾਨੂੰ ਅਕਾਲ ਦਾ ਤਖ਼ਤ ਧਰਤੀ ਤੇ, ਇੰਨੀ ਕਰਮਾਂ ਵਾਲੀ ਕੌਮ, ਤੁਹਾਨੂੰ ਅੰਮ੍ਰਿਤ ਦਾ ਸਰ ਧਰਤੀ ਤੇ, ਤੁਹਾਨੂੰ ਮੁਕਤੀ ਦਾ ਸਰ ਧਰਤੀ ਤੇ, ਤੁਹਾਨੂੰ ਆਨੰਦਪੁਰੀ ਧਰਤੀ ਤੇ। ਓਏ ਤੁਹਾਡੇ ਵਰਗਾ ਭਾਗਾਂ ਵਾਲਾ ਕੌਣ ਹੈ? ਤੁਹਾਨੂੰ ਸੱਚਖੰਡ ਵੀ ਧਰਤੀ ਤੇ ਅੱਜ ਕੇ ਆਖੋ। ਕਿਸੇ ਕੌਮ ਦੀ ਨਿੰਦਿਆ ਨੀ ਕਰਨੀ ਧਰਮ ਦੀ, ਇਹ ਚੀਜ਼ਾਂ ਕਿਸੇ ਨੂੰ ਜਿਉਂਦੇ ਨੂੰ ਨੀ ਮਿਲੀਆਂ ਇੱਥੇ। ਸੱਚਖੰਡ ਵੀ ਧਰਤੀ ਤੇ, ਅਕਾਲ ਦਾ ਤਖ਼ਤ ਵੀ ਧਰਤੀ ਤੇ, ਤੁਹਾਨੂੰ ਹਰੀ ਦਾ ਮੰਦਰ ਵੀ ਧਰਤੀ ਤੇ। ਐਸੀਆਂ ਅਮੋਲਕ ਚੀਜ਼ਾਂ, ਇਨ੍ਹਾਂ ਨਾਲ ਜਿਉਂਦੇ ਜੁੜੋ। ਭੇਜਿਆ ਤਾਂ ਆਪਾਂ ਨੇ ਸਾਰਿਆਂ ਨੂੰ ਸੱਚਖੰਡੇ ਹੈ, ਜਿੰਨੇ ਵੀ ਚੜਾਈ ਕਰੇ ਹੈ, ਪਰ ਟੈਲੀਫੋਨ ਕਿਸੇ ਦਾ ਆਇਆ ਹੀ ਨੀ ਵੀ ਮੈਂ ਪੁੱਜ ਗਿਆ ਅੱਜ ਕੇ ਕੋਈ ਸਾਧਨਾ। ਫੋਟੋ ਸਟੇਟ ਕਾਪੀ ਆਈ ਓ ਨੀ, ਮੈਂ ਪੁੱਜ ਗਿਆ। ਬਾਣੀ ਨੇ ਕਹਿ ਦਿੱਤਾ, ਨਾ ਜਾਨਾ ਬੈਕੁੰਠ ਕਹਾਂ ਹੀ, ਜਾਨ ਜਾਨ ਸਭ ਕਹੇ ਤਾਂ। ਕਿਸੇ ਨੂੰ ਪਤਾ ਨੀ ਬਕੁੰਠ ਕਿੱਥੇ ਹੈ, ਸੁਣ ਸੁਣ ਕੇ ਕਹੀ ਜਾਣੇ ਗਾਹਾਂ ਹੈਗਾ। ਜਾਨ ਜਾਨ ਤੁਹਾਨੂੰ ਬਕੁੰਠ ਕੀ ਦਿੱਤਾ? ਕਹੋ ਕਬੀਰ ਅਬ ਕਹੀ ਹੈ ਕਾਹੇ, ਸਾਧ ਸੰਗਤ ਬੈਕੁੰਠ ਹੈ। ਆ ਗੁਰੂ ਦੇ ਚਰਨਾਂ ਵਿਚ ਜਿੱਥੇ ਬੈਠੇ ਹੋ, ਇਹ ਬੈਕੁੰਠ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਇਸ ਜਗ੍ਹਾ ਤਪ ਕਰਦੇ ਕਰਦੇ ਨਿਰਗੁਣ ਆਪ ਸਰਗੁਣ ਪੀ ਉਹੀ, ਸਰੀਰ ਤੋਂ ਪਰੇ ਉਹ ਫਿਰ ਬੈਠੇ ਉੱਥੇ ਜਾ ਕੇ। ਸਾਡੀਆਂ ਤਾਂ ਗੱਲਾਂ ਬਾਤਾਂ ਹੀ ਰਹਿ ਗਈਆਂ ਪ੍ਰੇਮੀਓ, ਸਿਮਰਨ ਛੱਡ ਦਿੱਤਾ ਅਸੀਂ। ਸਿਮਰਨ ਤੋਂ ਬਿਨਾਂ ਨਾ ਇੱਥੇ ਦਾ ਸੁੱਖ ਨਾ ਗਾਹਾਂ ਦਾ ਸੁੱਖ, ਬਸ ਸਭ ਕੁਝ ਸਿਮਰਨ ਵਿਚ ਹੈ। ਮਹਾਨ ਤਪੱਸਿਆ ਇੱਥੇ ਕੀਤੀ, ਜਦੋਂ ਮਹਾਰਾਜ ਨੂੰ ਮਹਿਸੂਸ ਹੋ ਗਿਆ ਹੁਣ ਨਾ ਦੁੱਖ ਹੈ ਨਾ ਭੁੱਖ ਹੈ। ਪੰਡਿਤ ਤਾਰਾ ਸਿੰਘ ਜੀ ਨਰੋਤਮ, ਜਿਨ੍ਹਾਂ ਨੇ ਮੋਕਸ਼ ਪੰਥ ਦਾ ਟੀਕਾ ਕੀਤਾ, ਪੰਡਿਤ ਗੁਲਾਬ ਸਿੰਘ ਮਹਾਰਾਜ ਜੀ ਨੇ ਲਿਖਿਆ, ਉਹਦੇ ਵਿਚ ਲਿਖਿਆ, ਸਰਬ ਦੁੱਖ ਕੋ ਕਾਰਨ ਦੇ, ਸਾਰਿਆਂ ਦੁੱਖਾਂ ਦਾ ਕਾਰਨ ਸਾਡਾ ਸਰੀਰ ਹੈ। ਸਰੀਰ ਤੇ ਜੀਵ ਕਿਉਂ ਦੁਖੀ ਹੈ? ਕਿਉਂਕਿ ਦੁਖੀ ਦੇਹ ਨਾਲ ਜੁੜਿਆ ਹੋਇਆ। ਦੇਹ ਦੁਖੀ ਨਿਤ ਦੁੱਖ ਸਹਿ, ਦੁਖੀ ਨਾਲ ਜੁੜ ਕੇ ਦੁਖੀ। ਸਿਮਰਨ ਇਕ ਐਸੀ ਚੀਜ਼ ਹੈ, ਤੁਹਾਨੂੰ ਜਿਉਂਦਿਆਂ ਨੂੰ ਸਰੀਰ ਤੋਂ ਪਰੇ ਕਰ ਦੂਗੀ, ਉਹ ਹੈ ਜੀਵਨ ਮੁਕਤ। ਤੇ ਹੋਵੋਗੇ ਕਿਵੇਂ? ਕੱਲਾ ਸਿਮਰਨ ਕਰੀ ਜਾਓ, ਬਥੇਰੇ ਕਰਦੇ ਨੇ। ਮੈਂ 10 ਸੁਖਮਨੀਆਂ ਪੜ੍ਹਤੀਆਂ, ਮੈਂ 20 ਜਪਜੀ ਸਾਹਿਬ ਪੜ੍ਹਦਾ। ਮਹਾਰਾਜ ਨੇ ਤਾਂ ਕਹਿਤਾ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੋੜਾਂ ਵਾਰ ਕਰੀ ਜਾਓ। ਕਹੋ ਨਾਨਕ ਕੋਟਨ ਮੈਂ ਕਹੁ ਨਾਰਾਇਣ ਜੈ ਚੀਤ। ਹਿਰਦੇ ਵਿਚ ਕਿਸੇ ਦੇ ਵਾਹਿਗੁਰੂ ਵਸੇ, ਹਿਰਦੇ ਵਿਚ ਰਾਮ ਵਸੇ, ਉਹ ਕਰੋੜਾਂ ਵਿਚ ਕੋਈ। ਇਥੋਂ ਮਹਾਰਾਜ ਸਰੀਰ ਤੋਂ ਉੱਚੇ ਉੱਠ ਕੇ ਸੀ ਸਿਮਰਨ ਕਰਦੇ ਕਰਦੇ। ਇਹ ਅਸਥਾਨ ਹੈ ਉਹ ਤਪ ਅਸਥਾਨ ਪਹਿਲੇ ਜਨਮ ਦਾ, ਜਦੋਂ ਮਹਾਰਾਜ ਆਏ ਅਗਲੇ ਇਤਿਹਾਸ ਬਾਹਰਲੇ ਹੋਣਗੇ। ਉਥੋਂ ਉੱਠ ਕੇ ਨਗੀਨਾ ਘਾਟ ਬੈਠ ਕੇ ਮਹਾਰਾਜ ਨੇ ਬਚਨ ਕੀਤਾ ਸੀ, ਇਹ ਸਾਡਾ ਪਿਛਲੇ ਜਨਮ ਦਾ ਤਪ ਅਸਥਾਨ ਹੈ, ਸਤਯੁਗ ਦਾ ਅਸਥਾਨ ਹੈ ਸਾਡਾ ਇੱਥੇ। ਐਵੇਂ ਨਹੀਂ ਦੱਖਣ ਵਿਚ ਚੱਲ ਕੇ ਆਏ ਮਹਾਰਾਜ। ਬੇਨਤੀ ਕੀਤੀ ਸਿੰਘਾਂ ਨੇ, ਮਹਾਰਾਜ ਸਾਨੂੰ ਵੀ ਦਰਸ਼ਨ ਕਰਾਓ ਉਸ ਅਸਥਾਨ ਦੇ ਜੋ ਤੁਹਾਡਾ ਪਿਛਲੇ ਜਨਮ ਦਾ ਤਪ ਅਸਥਾਨ ਹੈ। ਉਥੇ ਬੈਠਿਆਂ ਨੇ ਮਹਾਰਾਜ ਨੇ ਤੀਰ ਮਾਰਿਆ ਸੀ। ਆ ਜਿਹਨੂੰ ਤੁਸੀਂ ਅੱਜ ਆਬਚਲ ਨਗਰ ਕਹਿੰਦੇ ਹੋ ਨਾ, ਇਹਦਾ ਅਸਲ ਨਾਮ ਹੈ ਅਫਜ਼ਲ ਨਗਰ। ਅਫਜ਼ਲ ਨਗਰ ਮੁਸਲਮਾਨਾਂ ਦੀ ਬਸਤੀ ਸੀ ਇਹ, ਅਫਜ਼ਲ ਨਗਰ। ਇਹ ਜਿਹੜੀ ਜਗ੍ਹਾ ਹੈ, ਇੱਥੇ ਮੁਸਲਮਾਨਾਂ ਦੀ ਮਸਜਿਦ ਸੀ, ਮਸੀਤ ਸੀ, ਜਿੱਥੇ ਅੱਜ ਤਖ਼ਤ ਸੱਚਖੰਡ ਸਾਹਿਬ ਹੈ। ਇੱਥੇ ਮਹਾਰਾਜ ਨੇ ਨਿਵਾਸ ਨਹੀਂ ਕੀਤਾ, ਨਿਵਾਸ ਬਾਹਰ ਕੀਤਾ ਸਾਰਾ ਹੀ। ਇੱਥੇ ਮਸਜਿਦ ਸੀ, ਜਦੋਂ ਤੀਰ ਮਾਰਿਆ
ਉਸ ਮਸਜਿਦ ਦੀ ਕੰਧ ਵਿਚ ਵਜਿਆ ਤੇ ਗੁਰੂ ਗੋਬਿੰਦ ਸਿੰਘ ਯੋਧੇ ਦਾ ਤੀਰ ਕੰਧ ਪਾੜ ਗਈ। ਰੌਲਾ ਪੈਣਾ ਹੀ ਸੀ। ਕੋਈ ਅੱਜ ਸਾਡੇ ਗੁਰਦੁਆਰੇ ਨਾਲੇ ਗੱਲ ਕਰੇ, ਜੋਸ਼ ਤੇ ਆਉਣਾ ਹੀ ਹੈ। ਪਰ ਉਸ ਸਮੇਂ ਦੇ ਮੁਸਲਮਾਨ ਵੀਰ ਕੁਝ ਕਰ ਨਹੀਂ ਸਕੇ। ਕਿਉਂ? ਉਸ ਸਮੇਂ ਦਾ ਬਾਦਸ਼ਾਹ ਬਹਾਦਰ ਸ਼ਾਹ ਮਹਾਰਾਜ ਦੇ ਨਾਲ ਸੀ, ਤਖ਼ਤ ਦਾ ਮਾਲਕ ਮਹਾਰਾਜ ਦੇ ਨਾਲ ਸੀ। ਉਹਦੇ ਡਰ ਤੇ ਨਹੀਂ ਝਗੜਾ ਹੋ ਜਾ ਸਕਦਾ ਸੀ। ਉਨ੍ਹਾਂ ਨੇ ਬੇਨਤੀ ਕੀਤੀ, ਮੌਲਵੀ ਗਏ, ਕਾਜੀ ਗਏ ਬਹਾਦਰ ਸ਼ਾਹ ਦੇ ਕੋਲ। ਨਾਲੇ ਗੁਰੂ ਗੋਬਿੰਦ ਸਿੰਘ ਕਹਿੰਦਾ, ਦੇਵਰਾ ਆਉ ਮਸੀਤ ਸੋਈ, ਮੰਦਰ ਮਸਜਿਦ ਇੱਕੋ ਹੈ, ਤੇ ਫਿਰ ਮਸੀਤ ਵਿਚ ਤੀਰ ਕਿਉਂ ਮਾਰਿਆ, ਕੰਧ ਕਿਉਂ ਉਟਾਈ? ਬਹਾਦਰ ਸ਼ਾਹ ਜਾਣਦਾ ਸੀ ਕਿ ਮਹਾਰਾਜ ਦਾ ਕੌਤਕ ਹੈ। ਕੋਈ ਬੇਨਤੀ ਕੀਤੀ ਸੱਚੇ ਪਾਤਸ਼ਾਹ, ਜੇ ਮੈਂ ਇਨ੍ਹਾਂ ਨੂੰ ਕੁਝ ਕਿਹਾ ਇਹ ਸ਼ਰਾਬਾਦੀ ਨੇ, ਕੱਟੜਵਾਦੀ ਨੇ, ਤੁਸੀਂ ਕਿਰਪਾ ਕਰਕੇ ਦੱਸੋ। ਮਹਾਰਾਜ ਕਹਿੰਦੇ, ਚੱਲ ਭਾਈ ਉਥੇ ਨਾਲ ਆਏ ਇਥੇ ਬਹਾਦਰ ਸ਼ਾਹ। ਸਤਿਗੁਰ ਕਹਿੰਦੇ, ਬਾਦਸ਼ਾਹ ਇਹ ਤਾਂ ਧੱਕੇ ਨਾਲ ਕਬਜ਼ਾ ਕਰੀ ਬੈਠੇ ਹੈ, ਇਹ ਜਗ੍ਹਾ ਤਾਂ ਮੇਰੀ ਪਹਿਲੇ ਜਨਮ ਦੀ ਤਪ ਸਥਾਨ ਹੈ। ਅੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਬਹਾਦਰ ਸ਼ਾਹ ਦੇ ਹੁਕਮ ਨਾਲ ਜਦੋਂ ਕੰਧ ਪੱਟੀ, ਢਾਈ ਹੱਥ ਨੀਵੀ, ਢਾਈ ਹੱਥ ਉਦੋਂ ਹੱਥਾਂ ਦੀ ਮਿਣਤੀ ਹੁੰਦੀ ਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਲੇ ਜਨਮ ਦੇ ਖੜਾਵਾਂ, ਬਰਾਗਣ, ਧੂਣੇ ਦੇ ਕੋਲੇ, ਉਹ ਵੀ ਅਮਰ ਹੋ ਗਏ, ਕਿਉਂਕਿ ਉਨ੍ਹਾਂ ਨਾਲ ਸਿਮਰਨ ਕੀਤਾ ਗਿਆ ਸੀ। ਸਿਮਰਨ ਅਮਰ ਕਰ ਦਿੰਦੀ ਹੈ ਚੀਜ਼। ਉਹ ਜਦੋਂ ਨਿਕਲੇ, ਆ ਵੇਖ ਸਾਡੇ ਪਿਛਲੇ ਜਨਮ ਦਾ ਤਪ ਅਸਥਾਨ। ਉਹ ਫਿਰ ਬਾਦਸ਼ਾਹ, ਕਿਉਂਕਿ ਤਖ਼ਤ ਦਾ ਮਾਲਕ ਸੀ, ਉਹਨੇ ਫਿਰ ਮਹਾਰਾਜ ਦੇ ਨਾਂ ਲਵਾਈ ਇਹ ਜਗ੍ਹਾ। ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਮੋਹਰਾਂ ਵਿਛਾ ਕੇ ਮੁਸਲਮਾਨਾਂ ਤੋਂ ਇਹ ਜਗ੍ਹਾ ਖਰੀਦੀ ਗਈ। ਕਿਵੇਂ ਵੀ ਹੋਇਆ, ਇੱਥੇ ਫਿਰ ਮਹਾਰਾਜ ਨੇ ਪਿਛਲੇ ਜਨਮ ਦਾ ਆਪਣਾ ਤਪ ਅਸਥਾਨ ਪ੍ਰਗਟ ਕੀਤਾ। ਸਿਮਰਨ ਕੈਸਾ ਸਿਮਰਨ ਕੀਤਾ ਮਹਾਰਾਜ ਨੇ, ਸਤਯੁਗ ਵਿਚ ਚੜੇ ਸੀ ਹੇਮਕੁੰਟ ਤੇ ਕਲਯੁਗ ਵਿਚ ਉਤਰੇ ਮਹਾਰਾਜ, ਤਿੰਨ ਯੁਗ ਦਾ ਤਪ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਸੋ ਗੁਰਮੁਖ ਪਿਆਰਿਓ, ਇਹ ਪਾਵਨ ਸਥਾਨ ਜਿੱਥੇ ਆਪਾਂ ਨੂੰ ਬਖਸ਼ਿਸ਼ ਹੋਈ ਹੈ ਮਹਾਰਾਜ ਦੀ, ਇਹ ਬਖਸ਼ਿਸ਼ ਹੈ। ਪਿਆਰ ਨਾਲ ਸੁਣ ਲਿਓ, ਜੇ ਗੁਰੂ ਦੀ ਬਖਸ਼ਿਸ਼ ਨਾ ਹੋਵੇ, ਮਹੀਨਾ ਲੰਘ ਜਾਂਦਾ, ਬੰਦਾ ਪਿੰਡ ਦੇ ਗੁਰਦੁਆਰੇ ਜਾ ਕੇ ਮੱਥਾ ਨਹੀਂ ਟੇਕ ਸਕਦਾ, ਛੇ ਛੇ ਮਹੀਨੇ ਲੰਘ ਜਾਂਦੇ ਨੇ। ਜੇ ਉਹਦੀ ਬਖਸ਼ਿਸ਼ ਹੋ ਜਾਵੇ, ਫਿਰ ਘਰਦਿਆਂ ਨੂੰ ਕਹਿੰਦਾ ਬਿਸਕੁਟ ਬਣਾ ਦੋ, ਮੈਂ ਹਜੂਰ ਸਾਹਿਬ ਨੂੰ ਜਾਣਾ। ਫਿਰ ਬਿਸਕੁਟ ਬਣਾ ਕੇ ਹੇਮਕੁੰਡ ਨੂੰ ਤੁਰ ਪੈਂਦਾ। ਇਹ ਉਹਦੀ ਬਖਸ਼ਿਸ਼ ਹੈ, ਜਿਹੜੇ ਐਸੇ ਪਾਵਨ ਸਥਾਨਾਂ ਤੇ ਸਾਨੂੰ ਚਰਨ ਧੂੜ ਮਿਲ ਰਹੀ ਹੈ। ਗੁਰਸਿੱਖ ਪਿਆਰਿਓ, ਗੁਰਸਿੱਖਾਂ ਦਾ ਫਰਜ਼ ਬਣਦਾ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ, ਸੋਈ ਥਾਨ ਸੋ ਹਵਾ ਰਾਮ। ਗੁਰਸਿੱਖੀ ਸੋ ਥਾਨ ਭਾਲਿਆ, ਟੋਲਦੇ ਨੇ ਕਾਹਦੇ ਵਾਸਤੇ, ਇਨ੍ਹਾਂ ਸਥਾਨਾਂ ਦੀ ਲੈ ਧੂੜ ਮੁੱਖ ਲਾਵਾਂ, ਇਥੋਂ ਦੀ ਧੂੜੀ ਲੈਣ ਵਾਸਤੇ, ਫੇਰ ਧੂੜੀ ਤੋਂ ਵੀ ਗਾਹ ਕੁਝ ਕਰਨੇ। ਗੁਰਸਿੱਖਾਂ ਕੀ ਕਾਲ ਥਾਂ ਪਈ, ਅਸਥਾਨ ਟੋਲ ਵੀ ਲਿਆ, ਧੂੜੀ ਵੀ ਮੱਥੇ ਨੂੰ ਲੱਗ ਗਈ, ਇਹ ਕੰਮ ਸਫਲਾ ਕਿਦਾਂ ਹੋਣੇ, ਜਿਨ ਹਰ ਨਾਮ ਤੇ ਆਵਾਂ। ਜਿਹੜੇ ਸਿਮਰਨ ਕਰਨਗੇ, ਬਾਣੀ ਨਾਲ ਜੁੜਨਗੇ, ਆ ਵੇਖੇ ਹੀ ਆ, ਤੁਸੀਂ ਪੰਜਾਬ ਚੋਂ ਹੀ ਆਏ ਹੋ, ਕਿੱਡੇ ਕਿੱਡੇ ਵੱਡੇ ਇਕੱਠ ਹੁੰਦੇ ਨੇ, ਕਈ ਮੂੰਗ ਵਲੀਆਂ ਚੱਪ ਕੇ ਮੁੜ ਗਏ, ਕਈ ਪਕੌੜੇ ਖਾ ਕੇ ਮੁੜ ਗਏ, ਕਈਆਂ ਨੇ ਗੱਲਾਂ ਕਰ ਲਈਆਂ, ਜੀ ਲੰਗਰ ਬਹੁਤ ਤੇ ਸਵਾਦ। ਗੁਰ ਸ਼ਬਦ ਦਾ ਲੰਗਰ ਕੋਈ ਵਿਰਲਾ ਹੀ ਛਕਦਾ ਹੈ। ਅੱਜ ਕੇ ਆਖੋ ਸਤਨਾਮ ਸ੍ਰੀ ਵਾਹਿ। ਆ ਜਿਹੜੇ ਲੰਗਰ ਛਕਣੇ ਆਪਾਂ ਨੇ, ਸਰੀਰ ਦੀ ਖੁਰਾਕ ਹੈ, ਸਵੇਰੇ ਖਾਣੇ ਹੀ ਤੁਸੀਂ ਘਰਾਂ ਚ ਪਰੌਂਠੇ, ਆਲੂ ਦੇ, ਗੋਭੀ ਦੇ ਬਣੇ ਹੋਏ, ਨਾਲ ਮੱਖਣ ਹੁੰਦਾ, ਤੇ ਤੁਹਾਡੇ ਘਰ ਵਾਲੀ ਕਹਿੰਦੀ ਹੈ ਹੋਰ ਲੈ ਲਓ ਜੀ ਪ੍ਰਸ਼ਾਦਾ, ਤੁਸੀਂ ਹੱਥ ਬੰਨਦੇ ਹੋ ਜੀ, ਆਨੰਦ ਹੋ ਗਿਆ, ਮੈਂ ਰੱਜ ਗਿਆ। 8 ਵਜੇ ਕਹਿੰਦਾ ਆਨੰਦ ਹੋ ਗਿਆ, 12:30 ਵਜੇ ਫੇਰ ਚੱਕਰ ਲਾਉਂਦਾ ਤਵਾ ਖੜ ਕੇ ਹੈ ਕਿ ਨਹੀਂ, 12:30 ਵਜੇ ਆਨੰਦ ਹੁੰਦਾ, 6 ਵਜੇ ਫੇਰ ਦੇਖਦਾ ਧੂਆ ਨਿਕਲਿਆ ਕਿ ਨਹੀਂ, ਕਿੱਥੇ ਗਿਆ ਤੁਹਾਡਾ ਆਨੰਦ। ਲੰਗਰ ਚੱਲੇ ਗੁਰ ਸ਼ਬਦ ਹਰ, ਜੇ ਕਿਤੇ ਗੁਰੂ ਦੇ ਸ਼ਬਦ ਦਾ ਲੰਗਰ ਚੱਕ ਲਓ, ਫਿਰ ਤੋਟ ਨਾ ਆਵੇ ਖਟੀ ਹੈ, ਉਹ ਨੀ ਫੇਰ ਮੁੱਕਣਾ, ਖਰਚੀ ਜਾਇਓ ਖਰਚੀ ਜਾਇਓ, ਵੱਧ ਹੀ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ, ਸਮੇਂ ਦੇ ਵਿਚ ਰਹਿਣਾ।
ਉਹ ਵੀ 5-7 ਮਿੰਟ ਇਹ ਰਿਕਾਰਡਿੰਗ ਵਾਸਤੇ ਤੁਹਾਡੇ ਜ਼ਿਆਦਾ ਲਏ ਨੇ। ਬਹੁਤ ਧੰਨਵਾਦ ਹੈ, ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੇ ਲੜ ਇੱਥੇ ਲਾਇਆ ਸਾਨੂੰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਸਾਡੇ ਉੱਤੇ ਸਰਬੰਸ ਵਾਰ ਦਿੱਤਾ, ਮਹਾਨ ਕੁਰਬਾਨੀਆਂ ਕੀਤੀਆਂ। ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਚਾਰ, ਆਪਣਾ ਬਣਾਇਆ ਹੀ ਕੁਝ ਨਹੀਂ, ਪੰਥ ਵਾਸਤੇ, ਸਿੱਖੀ ਵਾਸਤੇ। ਤੀਜੇ ਨੰਬਰ ਤੇ ਧੰਨਵਾਦ ਇਥੋਂ ਦੇ ਪ੍ਰਬੰਧਕਾਂ ਦਾ। 40-42 ਸਾਲ ਪੰਜਾਬੀ ਜੀ ਬੋਲਣ ਲੱਗੇ ਐ, ਇੰਨਾ ਸਮਾਂ ਨਿਭ ਜਾਵੇ ਇਹ ਗੁਰੂ ਦੀ ਉਹ ਕਿਰਪਾ ਹੁੰਦੀ ਹੈ। ਬਹੁਤ ਲੰਮਾ ਸਮਾਂ ਸਚਖੰਡ ਸਾਹਿਬ ਦੇ ਚਰਨਾਂ ਨਾਲ ਨਿਭ ਗਿਆ, ਇਹੀ ਅਰਦਾਸ ਕਰਕੇ ਜਾਈਦੀ ਹੈ ਕਿ ਕਲੰਗੀਆਂ ਵਾਲਿਆ, ਜਿੰਨਾ ਬਾਕੀ ਸਮੇਂ ਉਹ ਵੀ ਗੁਰੂ ਗ੍ਰੰਥ, ਗੁਰੂ ਪੰਥ ਦੇ ਚਰਨਾਂ ਨਾਲ ਨਿਭ ਜਾਵੇ, ਇਹੀ ਅਰਦਾਸ ਕਰੀਦੀ ਹੈ। ਹੁਣ ਤੁਹਾਡੇ ਚਰਨਾਂ ਵਿਚ ਬੇਨਤੀ ਕਰਕੇ ਮੈਂ ਸਮਾਪਤੀ ਕਰ ਦੇਣੀ ਹੈ। ਉਹ ਬੇਨਤੀ ਇਹ ਹੈ ਕਿ ਜਿੰਨੇ ਮਾਈ ਭਾਈ ਆਏ ਹੋ, ਤੁਹਾਡੇ ਵਿਚੋਂ ਬਾਣੀ ਪੜ੍ਹਨ ਵਾਲਿਆਂ ਦੇ ਦਰਸ਼ਨ ਹੁੰਦੇ ਹੈ, ਪੜ੍ਹਦੇ ਹੋਵੋਗੇ। ਊ ਤਾਂ ਹੁਣ ਘਰਾਂ ਚ ਬਾਣੀ ਪੜ੍ਹਦੇ ਨੀ, ਸਿੱਖ ਘਰਾਂ ਚ ਨੀ ਬਾਣੀ ਪੜ੍ਹਦੇ, ਕੋਈ ਵਿਰਲਾ ਹੀ ਪੜ੍ਹਦਾ। ਔਰ ਮੈਂ ਤੁਹਾਨੂੰ ਕਹਿਣਾ ਵੀ ਪੜ੍ਹਿਆ ਵੀ ਨਾ ਕਰੋ, ਘਰਾਂ ਚ ਨਾ ਪੜ੍ਹਿਆ ਕਰੋ। ਕਿਉਂ? ਉਹ ਜਿਹੜਾ ਗੁਰਦੁਆਰੇ ਵਾਲਾ ਗ੍ਰੰਥੀ ਪੜ੍ਹਦਾ ਤੁਹਾਡੇ ਖਾਤਰੇ ਪੜ੍ਹਦਾ ਹੈ, ਖੁਦ ਸਤਨਾਮ। ਇਹ ਕੋਈ ਅਕਲ ਦੀ ਗੱਲ ਥੋੜੋ, ਨਾਲੇ ਡਰਾਈਵਰ ਰੱਖੋ ਤੇ ਨਾਲੇ ਗੱਡੀ ਆਪ ਚਲਾਓ, ਨਾਲੇ ਗ੍ਰੰਥੀ ਨੂੰ ਤਨਖਾਹ ਦਿਓ ਤੇ ਨਾਲੇ ਜਪਜੀ ਆਪ ਪੜ੍ਹੋ। ਇਹ ਅਕਲ ਦੀ ਗੱਲ ਨੀ ਹੈਗੀ, ਇਹ ਵਿਪਰਨ ਕੀ ਰੀਤ ਹੈ, ਅਸਲ ਵਿਪਰਨ ਕੀ ਰੀਤ। ਕਿਸੇ ਦੇ ਭੋਜਨ ਛਕੇ ਤੋਂ ਤੁਹਾਡੀ ਭੁੱਖ ਹਟ ਜੂਗੀ? ਤੁਹਾਡੀ ਭੁੱਖ ਕਿਸੇ ਦੇ ਭੋਜਨ ਛਕੇ ਤੋਂ ਨਹੀਂ ਹਟਣੀ। ਜੇ ਕਿਸੇ ਦੇ ਭੋਜਨ ਛਕੇ ਤੋਂ ਤੁਹਾਡੀ ਭੁੱਖ ਨਹੀਂ ਹਟਦੀ, ਕਿਸੇ ਦੇ ਭਜਨ ਕੀਤੇ ਤੋਂ ਤੁਹਾਡਾ ਦੁੱਖ ਵੀ ਨਹੀਂ ਹਟਣਾ। ਭੁੱਖ ਕਿਹਦੀ ਹਟੂਗੀ? ਜਿਹੜਾ ਖੁਦ ਭੋਜਨ ਛਕੂਗਾ। ਦੁੱਖ ਕਿਹਦਾ ਹਟੂਗਾ? ਜਿਹੜਾ ਖੁਦ ਭਜਨ ਕਰੇਗਾ। ਏਦਾਂ ਕਰਿਓ, ਬਿਮਾਰ ਹੋਵੇ ਘਰ ਵਾਲੀ ਟੀਕਾ ਲਵਾ ਲਿਓ ਤੁਸੀਂ, ਦੇਖਿਓ ਪਰੌਂਠੇ ਪੱਕਦੇ ਆ ਕਿ ਤਵਾ ਮੂਹਤਾ ਪੈਂਦਾ ਹੈ, ਅੱਜ ਕੇ ਆ ਖੁਦ ਸਤਨਾਮ। ਇਹ ਵਿਪਰਨ ਕੀ ਰੀਤ ਵਿਚ ਤੁਸੀਂ ਪੈ ਗਏ? ਘਰ ਘਰ ਸਿਮਰਨ ਕਰੋ, ਖੈਰ ਮੰਗ ਕੇ ਜਾਓ। ਮੈਂ ਬਾਬਾ ਜੀ ਦੇ ਵੀ ਇਹੀ ਬੇਨਤੀ ਕਰਕੇ ਆਇਆ, ਜਿੰਨੀ ਸੰਗਤ ਹੁਣ ਸੁਣਦੀ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੋਂ ਝੋਲੀ ਅੱਡ ਕੇ ਖੈਰ ਮੰਗਿਓ ਕਿ ਵਾਜਾਂ ਵਾਲਿਆ ਤੇਰੇ ਦਰ ਤੇ ਆਏ, ਇਕ ਖੈਰ ਪਾ ਦੇ। ਅੱਜ ਤੋਂ ਬਾਅਦ ਮੇਰੀ ਜ਼ਿੰਦਗੀ ਦਾ ਕੋਈ ਦਿਨ ਜਪਜੀ ਸਾਹਿਬ ਦੇ ਪਾਠ ਤੋਂ ਬਿਨਾਂ ਨਾ ਲੰਘਾਈ। ਇਕ ਜਪਜੀ ਸਾਹਿਬ ਦਾ ਪਾਠ ਸਿੱਖੋ, ਸ਼ੁਰੂ ਕਰ ਦੋ ਭੈਣੋ ਬੀਬੀਓ, ਜਪਜੀ ਸਾਹਿਬ। ਹੁਣ ਤੁਸੀਂ ਪੁੱਛੋਗੇ ਬਾਕੀ ਬਾਣੀਆਂ, ਉਹ ਗੁਰਮੁਖ ਪਿਆਰਿਓ ਜਪਜੀ ਸ਼ੁਰੂ ਤਾਂ ਕਰੋ, ਕੋਠੀ ਦੀ ਨੀਂਹ ਤਾਂ ਰੱਖੋ, ਲੈਂਟਰ ਲੱਗੂਗਾ ਜੀ। ਤੁਸੀਂ ਲੰਗਰ ਵਿਚ ਬੈਠ ਕੇ ਇਕ ਬੁਰਕੀ ਪਾਓ ਤਾਂ ਸਹੀ ਮੂੰਹ ਚ, ਫਿਰ ਟਾਂਕੀ ਫੁੱਲ ਕਰਕੇ ਹੀ ਉਠੋਗੇ, ਅੱਜ ਕੇ ਆਖੋ ਸਾਧਨਾ। ਤੁਸੀਂ ਜਪਜੀ ਸ਼ੁਰੂ ਕਰੋ, ਬਸ ਜਪਜੀ ਸਾਹਿਬ ਵਿਚੋਂ ਜਾਪ ਆਊਗੀ, ਜਾਪ ਹੀ ਸਵਈਏ ਬਣਗੇ, ਸਵਈਆ ਹੀ ਚੌਪਈ। ਚਾਰ ਬਾਣੀਆਂ ਪੜ੍ਹਨੀਆਂ, ਅੰਦਰੋਂ ਆਵਾਜ਼ ਆਊਗੀ ਆਨੰਦ ਭਇਆ, ਅੰਦਰੋਂ ਹੀ ਆਵਾਜ਼ ਆਊਗੀ ਜਪਜੀ। ਕਿਉਂ ਬੇਨਤੀ ਕੀਤੀ ਹੈ ਤੁਹਾਨੂੰ? ਮੱਛੀ ਉਹ ਜਿਹੜੀ ਪਾਣੀ ਵਿਚ ਜੀਵੇ, ਮੱਛੀ ਦੀ ਨਿਸ਼ਾਨੀ ਇਕ, ਜਿਉ ਮੱਛਲੀ ਬਿਨ ਪਾਣੀ ਹੈ ਕਿ ਜੀਵਨ ਪਾਵੇ। ਮੱਛੀ ਉਹ ਜਿਹੜੀ ਪਾਣੀ ਨਾਲ ਜੁੜ ਕੇ ਜੀਵੇ, ਸਿੱਖ ਉਹ ਜਿਹੜਾ ਬਾਣੀ ਨਾਲ ਜੁੜ ਕੇ ਜੀਵੇ। ਸਰੀਰ ਮੱਛੀ ਦਾ ਸੁੱਕੇ ਥਾਂ ਪਈ ਜਿਉਂਦੀ ਹੈ, ਉਹਨੂੰ ਮੱਛੀ ਕਹਿਣਾ ਤੁਹਾਡੀ ਗਲਤੀ ਹੋਵੇਗੀ, ਤੁਹਾਡਾ ਭੁਲੇਖਾ ਹੋਵੇਗਾ। ਸਰੀਰ ਮੱਛੀ ਦਾ ਜਿਉਂਦੀ ਹੈ ਪਾਣੀ ਤੋਂ ਬਿਨਾਂ, ਭੁਲੇਖਾ ਹੈ ਨਾ ਫਿਰ ਮੱਛੀ ਕਹਿਣਾ। ਸਰੀਰ ਸਿੱਖਦਾ ਬਾਣੀ ਤੋਂ ਬਿਨਾਂ ਜੀਉ ਰਿਹਾ, ਉਹਨੂੰ ਸਿੱਖ ਕਹਿਣਾ ਵੀ ਤੁਹਾਡਾ ਭੁਲੇਖਾ ਹੈ, ਤੁਹਾਡੀ ਗਲਤੀ ਹੋਵੇਗੀ। ਬਸ ਸਿੱਖ ਦਾ ਜੀਵਨ ਬਾਣੀ, ਮੱਛੀ ਦਾ ਜੀਵਨ ਪਾਣੀ। ਘਰ ਘਰ ਬਾਣੀ ਦਾ ਪਾਠ ਕਰੋ। ਇਹ ਸਿਮਰਨ ਹੀ ਸੀ ਇਸ ਤਖ਼ਤ ਸਾਹਿਬ ਦਾ, ਪਹਿਲੇ ਜਨਮ ਦਾ ਸਿਮਰਨ ਹੀ ਸੀ ਹੇਮਕੁੰਡ ਸਾਹਿਬ ਦਾ, ਜੋ ਸਾਰੇ ਜੀਵਨ ਦੀ ਨੀਂਹ ਪੱਥਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਗੁਰੂ ਨਾਨਕ ਦੀ ਵਡਿਆਈ ਇਕ ਚੀਜ਼ ਤੇ ਖੜੀ ਹੈ,
ਭਾਰੀ ਕਰੀ ਤਪੱਸਿਆ ਵਡੇ ਭਾਗ ਹਰ ਸਿਮਰਨ ਸਿਮਰਨ ਕਰੋ ਬਾਣੀ ਤੇ ਬਾਣੇ ਦਾ ਪਹਿਰਾ ਦੋ ਕੱਲ ਨੂੰ ਅੰਮ੍ਰਿਤ ਪ੍ਰਚਾਰ ਹੋ ਰਿਹਾ ਖੁਸ਼ੀਆਂ ਨਾਲ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ ਕਰਮਾਂ ਵਾਲੇ ਹੋਣਗੇ ਨੇੜੇ ਤਖ਼ਤ ਸੱਚ ਖੰਡ ਸਾਹਿਬ ਜਿੱਥੇ ਪੰਥ ਨੂੰ ਗੁਰੂ ਦੇ ਗ੍ਰੰਥ ਸਾਹਿਬ ਦੇ ਲੜ ਲਾਏ ਇੱਥੇ ਗੁਰੂ ਦੇ ਲੜ ਲਾ ਕੇ ਮੁੜਨਗੇ ਉਹ ਭਾਗਾਂ ਵਾਲੇ ਹੋਣਗੇ ਬਹੁਤ ਬਹੁਤ ਧੰਨਵਾਦ ਤੁਸੀਂ ਬੇਨਤੀਆਂ ਬੜੇ ਪਿਆਰ ਨਾਲ ਸੁਣੀਏ ਤੇ ਹੰਦ ਇਹ ਤਾਂ ਤੁਹਾਡਾ ਧੰਨਵਾਦ ਪਰ ਟੋਕਰੀ ਅਜੇ ਖਾਲੀ ਪਈ ਹੈ ਇਹਦੇ ਖਾਤਰ ਧੰਨਵਾਦ ਥੋੜੇ ਜਿਹਾ ਘੱਟ ਕਰਨਾ ਫਿਰ ਥੋੜੀ ਮਰਜ਼ੀ ਹੈ ਘੱਟ ਕਰਾਉਣਾ ਕਿ ਵੱਧ ਕਰਾਉਣਾ ਅਰਦਾਸੇ ਦੂਸਰੇ ਤਾਂ ਮੈਨੂੰ ਕਰਨੇ ਆਉਂਦੇ ਨਹੀਂ ਇਹ ਤਾਂ ਭਾਈਆਂ ਦਾ ਕੰਮ ਹੈ ਦੂਜਿਆਂ ਦਾ ਬਸ ਮੈਂ ਤਾਂ ਇਹੀ ਕਹੂੰਗਾ ਆ ਜਿਹੜੀ ਮਾਇਆ ਤੁਸੀਂ ਦੇ ਕੇ ਜਾਂਦੇ ਹੋ ਨਾ ਤੁਸੀਂ ਦੇ ਕੇ ਜਾਂਦੇ ਹੋ ਇਹ ਮਨ ਵਿੱਚੋਂ ਕੱਢ ਦੋ ਸਮਝਦੇ ਹੋ ਮੇਰਾ ਟੈਕਨੀਕਲ ਪੁਆਇੰਟ ਵੀ ਮੈਂ ਦੇ ਕੇ ਚੱਲੇ ਨਹੀਂ ਨਹੀਂ ਉਹਦੀ ਦਿੱਤੀ ਚੋਂ ਹੀ ਦਿੱਤੇ ਅਖੋ ਸਤਨਾਮ ਤੂੰ ਕਿੱਥੋਂ ਲੈ ਕੇ ਆਇਆ ਤਾਂ ਨਾਂਗੇ ਆਵਣ ਨਾਂਗੇ ਜਾਣਾ ਇਹ ਤਾਂ ਉਹ ਦੰਦਾ ਹੈ ਤਾਂ ਦੇ ਰਹੇ ਹੋ ਦੇ ਕਿਉਂ ਰਹੇ ਹੋ ਰਾਮਕਲੀ ਦੀ ਤੁਕ ਸੁਣ ਲੋ ਦਰ ਸੇਵੈ ਉਮਤ ਖੜੀ ਮਸ਼ਕੱਲੇ ਹੋਏ ਜੰਗਾਲੀ ਰਾਏ ਬਲਵੰਡ ਜੀ ਕਹਿੰਦੇ ਇਸ ਦਰ ਤੇ ਜਿਹੜੀ ਤੁਹਾਡੀ ਮਾਇਆ ਸੇਵਾ ਵਿਚ ਆਉਂਦੀ ਹੈ ਉਹ ਕੀ ਕਰਦੀ ਹੈ ਦਰ ਸੇਵੈ ਉਮਤ ਖੜੀ ਮਸ਼ਕੱਲੇ ਹੋਏ ਜੰਗਾਲੀ ਜੰਗਾਲ ਕਹਿੰਦੇ ਜਰ ਨੂੰ ਜਰ ਲੱਗ ਜਾਣੀ ਮਸ਼ਕੱਲਾ ਕਹਿੰਦੇ ਭਾਈ ਫਾਰਸੀ ਦਾ ਸ਼ਬਦ ਹੈ ਜਿਹਨੂੰ ਤੁਸੀਂ ਰੇਗਮਾਰ ਕਹਿੰਦੇ ਹੋ ਸੈਂਡ ਪੇਪਰ ਰੇਗਮਾਰ ਉਹਨੂੰ ਫਾਰਸੀ ਵਿਚ ਮਸ਼ਕੱਲਾ ਕਹਿੰਦੇ ਜਿੱਥੇ ਜਰ ਲੱਗ ਜਾਵੇ ਰੇਗਮਾਰ ਘਸਾ ਦੋ ਜਰ ਉਤਰ ਜਾਂਦੀ ਹੈ ਮਹਿਲ ਉਤਰ ਜਾਂਦੀ ਹੈ ਆਹ ਜਿਹੜੀ ਸੇਵਾ ਵਿਚ ਤੁਸੀਂ ਮਾਇਆ ਦਿੰਦੇ ਹੋ ਤੁਹਾਡੀ ਮਾਇਆ ਦੀ ਮਹਿਲ ਉਤਰਦੀ ਹੈ ਅੱਜ ਕੇ ਆਖੋ ਸਤਨ ਮਾਇਆ ਨਿਰਮਲ ਹੁੰਦੀ ਹੈ ਤੇ ਜਰ ਨਾ ਲਾ ਕੇ ਰੱਖਿਓ ਜਰ ਤਾਰ ਲੋ ਕਿਉਂਕਿ ਜਰ ਬਹੁਤ ਮਾੜੀ ਚੀਜ਼ ਹੈ ਇਹ ਤਾਂ ਲੋਹੇ ਨੂੰ ਸਵਾਹ ਕਰ ਦਿੰਦੀ ਹੈ ਜਰ ਲੋਹੇ ਨੂੰ ਖਾ ਜਾਂਦੀ ਹੈ ਜਰ ਕਮਜ਼ੋਰ ਕਰ ਦਿੰਦੀ ਹੈ ਲੋਹੇ ਨੂੰ ਉਹ ਲੋਹੇ ਦੀ ਵੀ ਗੱਲ ਛੱਡੋ ਜਿੱਦਣ ਬੰਦੇ ਨੂੰ ਲੱਗਦੀ ਹੈ ਉਦਣ ਵੀ ਸਵਾਹ ਬਣਾ ਦਿੰਦੀ ਹੈ ਅੱਜ ਕੇ ਆਖੋ ਸਤਨਾਮ ਜਰ ਆਈ ਜੋਬਨ ਹਾਰਿਆ ਸੋ ਇਹ ਮਾਇਆ ਜਿਹੜੀ ਤੁਸੀਂ ਬਖਸ਼ਦੇ ਹੋ ਭਾਈ ਸਭ ਤੁਹਾਡੀ ਮਹਿਲ ਉਤਰਦੀ ਹੈ ਮਾਇਆ ਦੀ ਨਿਰਮਲ ਹੁੰਦੀ ਹੈ ਬਹੁਤ ਬਹੁਤ ਧੰਨਵਾਦ ਫੁੱਲਾਂ ਤੋਂ ਖਿਮਾ ਬਖਸ਼ਿਓ ਅੱਗੇ ਵਾਸਤੇ ਸੁਧ ਸੇਵਾ ਕਰਨ ਦਾ ਬਲ ਬਖਸ਼ਿਓ ਤੁਹਾਡੀ ਬਖਸ਼ੀ ਹੋਈ ਮਾਇਆ ਸਤਿਗੁਰ ਸਬਲੀਕਰਨ ਸੁਣੇ ਹੋਏ ਗੁਰੂ ਦੇ ਬਚਨ ਸਾਡੇ ਹਿਰਦੇ ਵਸਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ